हेलो फ्रेंड्स, गुड मॉर्निंग। मैं पूजा, आप सारे का स्वागत करती हाँ अपने चैनल विच विमलेश पूजा। ते सवेर दे 6 बजे हुए हैं और बाहर बहुत ही अंधेरा हो रखा है। थानू मैं दिखाती हाँ, ते मैं थानू दिखाती है आ बच्चे नाल हस्बैंड सारे सुते पे अजे तक, तो अजे उठे नहीं है। तो आ देखो अंधेरा कितनी ज़्यादा अंधेरी हो रखी है इतने बारू। तो चलिए कुछ थानू मैं दिखाती है मैं की कर लग गई सवेरे से। अदको बर्तन रात से धोए थे तो इनू मैं टिका देंगी इतने रख से। तो चले तेन बर्तन टिका देंगे फिर वो बाद मैं गल कर दिया थोड़े न। तो चले फ्रेंड्स, तो फ्रेंड्स रखे कुकर से रखे हुए है आलू तो बैंगन नाले पानी चढ़ाया हुआ है गर्म पानी पीने। सुबह सुबह गर्म पानी पीना बहुत जरूरी होंगे है, तो इस करके पानी गर्म करती है पीने वास्ते। तो नाले दूध भी निकाले हुए है। 7 बज गए इधर देखो इधर इधर देखो इधर हाय कर दो हाय हाय कर दो सारे। ऋषभ उठना नहीं है ना? हाँ उठना नहीं है, 7 बजे स्कूल नहीं आए। हाय कर दो हाय हाय कर दो सारे दोस्तों। क्यों होया उठते नहीं है बच्चे? पर ही होया ठोंदियां और सिटी ते सिटी लाई जाएंगी है कुकर मैनू बंद बाकी जाना। तो फ्रेंड्स मेरे आलू बैंगन उबल गए सी गए, तो मैं कढ़ाई चढ़ा दें गर्म हो गई और तेल पा दिता है तेल गर्म हो। तो बाद तो मैं मेथी दाने पाए सी, फिर पाए सी प्याज, प्याज हो गए मिर्च पा दी, तो फिर पा दिते टमाटर ए मेरे टमाटर सॉफ्ट हो गए। फिर ये मैं मसाले पाने लगी हरी ये धनिया पाउडर लाल मिर्च ते नमक स्वाद अनुसार। तो चलो फिर मसाला हो जाऊगा। तो ये उबले हुए ये आलू ते बैंगन पा दिते, इनू चंगे तरीके नाल मिक्स कर लेवांगे असी। ते इनू ते फिर ये पा देवेंगे थोड़ा सा पानी, पानी पकने जोगा फिर पावांगे, ज़्यादा नहीं पाना हैगा पानी। तो चलिए असी पानी पा देंगे हैं, तो मैं पानी पा दिते हैगे इनू टक के चंगे तरीके नाल पका लेना हैगा। तो फ्रेंड्स आ देखो मेरी सब्जी पक गई हैगी, बहुत ही टेस्टी बनी हैगी सब्जी मेरी। तो चलिए फ्रेंड्स आगे दे काम कर लेंगे हैंगे। तो मैं नाली चढ़ाया हो गया चाय चढ़ाया है, तो ये चाह पत्ती चीनी पा दिते है। फिर मैं पूड़ियाँ बना लगी हैगी सब्जी, तो साथ पूड़ियाँ बना लेंगे हैंगे। तो चलिए फिर मॉर्निंग से बज के 10, तो मैं करन लगी क्लीन। तो चलिए फ्रेंड्स क्लीन कर लेते हैं, फिर उसके बाद कुछ देखते ही करना है। तो अज धोने वाले हो के साढ़े कपड़े जो नवे आए वो भी धोने हैं, तो पुराने कपड़े जो रोज से है वो भी धोने हैं। तो
ਤੇ ਚਲੇ ਸੋ ਕੰਮ ਕਰ ਲੈਂਦੇ ਹਾਂ। ਸੋ ਮੈਂ ਨਾ ਰੁਕ ਕੇ ਰੈਡੀ ਹੋ ਚੁੱਕੀ ਹਾਂ ਅਤੇ ਅੱਜ ਮੈਂ ਵਲੌਗਿੰਗ ਪੰਜਾਬੀ ਦੇ ਕਰ ਪੰਜਾਬੀ ਵਿੱਚ ਕਰਦੀ ਹਾਂ। ਸੋ ਤੁਹਾਨੂੰ ਕਮੈਂਟ 'ਚ ਇਹ ਦੱਸਣਾ ਹੈਗਾ ਕਿ ਸਾਡੀ ਪੰਜਾਬੀ ਕਿੱਦਾਂ ਦੀ ਹੈਗੀ ਅਤੇ ਅਸੀਂ ਕਦੇ ਵੀ ਪੰਜਾਬੀ ਬੋਲਿਆ ਨਹੀਂ ਸੀਗਾ। ਫਸਟ ਹੈਗਾ ਜੋ ਮੈਂ ਪੰਜਾਬੀ 'ਤੇ ਗੱਲ ਕਰਦੀ ਹਾਂ ਅਤੇ ਤੁਸੀਂ ਦੱਸਣਾ ਕਿੱਦਾਂ ਦੀ ਪੰਜਾਬੀ ਹੈਗੀ ਹੈ ਸਾਡੀ। ਅਤੇ ਜੇ ਕਿਤੇ ਵੀ ਗਲਤ ਅਸੀਂ ਬੋਲੇ ਹੋ ਗਏ ਪੰਜਾਬੀ ਤੋਂ ਅਤੇ ਦੱਸ ਤੁਸੀਂ ਦੱਸਦੇ ਨੇ ਮੈਨੂੰ। ਚਲੇ ਫਰੈਂਡਸ, ਅਸੀਂ ਜੋ ਜੇ ਹੈ ਕੰਮ ਕਰ ਲੈਂਦੇ ਸਾਡੀ ਕਲੀਨਿੰਗ ਸਾਰੇ ਕੰਮ ਉੱਦਾਂ ਦੇ ਪਏ ਹੈ। ਅਸੀਂ ਕੋਈ ਕੰਮ ਨਹੀਂ ਕੀਤਾ ਹੋਇਆ ਬੱਚੇ ਜਾਣ ਦੇ ਬਾਅਦ। ਅਸੀਂ ਚਾਹ ਪਾਣੀ ਕਿਤੇ ਨਹਾਏ ਹੋਏ ਫਿਰ ਚਲੇ ਫਰੈਂਡਸ ਕੰਮ ਕਰ ਲੈਂਦੇ ਹਾਂ, ਕਲੀਨਿੰਗ ਸਟਾਰਟ ਕਰ ਲੈਂਦੇ ਹਾਂ। ਤੋ ਫਰੈਂਡਸ, ਮੇਰਾ ਸਾਡਾ ਜੋ ਹੈ ਕਰਤਾ ਸਾਰਾ ਕੰਮ ਫਿਨਿਸ਼ ਹੋ ਚੁੱਕਿਆ ਹੈਗਾ ਅਤੇ ਮੈਂ ਆਰਾਮ ਕਰਨਾ ਹੈਗਾ ਮੈਨੂੰ ਥੋੜ੍ਹਾ ਜਿਹਾ। ਔਰ ਬੱਚੇ ਆਉਣ ਵਾਲੇ 2 ਵਜੇ ਤੱਕ ਬੱਚੇ ਆ ਜਾਂਦੇ ਹੈਗੇ ਘਰ 'ਚ ਅਤੇ ਦੁਪਹਿਰ ਦਾ ਖਾਣਾ ਖੁਣਾ ਨਹੀਂ ਬਣਾਉਣਾ ਹੈਗਾ। ਮੈਂ ਦੁਪਹਿਰ ਦਾ ਖਾਣਾ ਬਣਾ ਕੇ ਰੱਖਿਆ ਹੋਇਆ ਅਤੇ ਖਾਣਾ ਖੁਣਾ ਨਹੀਂ ਬਣਾਉਣਾ ਹੈਗਾ। ਬਸ ਮੇਰੇ ਸਾਡੇ ਬਰਤਨ ਹੈਗੇ ਇੱਥੇ ਪਏ, ਉਹਨੂੰ ਟਿਕਾ ਦੇਵਾਂਗੀ ਇੱਥੇ ਰੈਕ 'ਤੇ। ਅਤੇ ਚਲੀ ਫਰੈਂਡਸ, ਅੱਜ ਦਾ ਵੀਡੀਓ ਬਸ ਇੰਨਾ ਹੀ। ਅਤੇ ਮੈਨੂੰ ਦੱਸਣਾ ਕਮੈਂਟ 'ਤੇ ਤੁਹਾਨੂੰ ਮੇਰੇ ਸਾਡੇ ਵੀਡੀਓ ਜੋ ਹੈਗੇ ਮੇਰੇ ਵੀਡੀਓ ਕਿੱਦਾਂ ਦੇ ਲੱਗੇ ਹੈ ਅੱਜ ਦੀ ਪੰਜਾਬੀ ਵਿੱਚ। ਉਹ ਫਸਟ ਟਾਈਮ ਪੰਜਾਬੀ ਵਿੱਚ ਗੱਲ ਕੀਤੀ ਹੋਈ ਹੈ ਥੋੜ੍ਹੀ ਬਹੁਤ। ਤੋ ਚਲੇ ਮੈਂ ਹਿੰਦੀ 'ਤੇ ਹਿੰਦੀ ਮੈਂ ਆ ਜਾਂਦੀ ਹੂੰ ਆਪਣੇ। ਤੋ ਐਸਾ ਹੈ ਨਾ, ਸੱਚ ਬਤਾਊਂ ਮੈਂ ਯਾਸ਼ ਪੰਜਾਬ 'ਚ, ਪੰਜਾਬ ਮੇ ਅੱਜ ਹੋ ਗਏ ਮੈਨੂੰ ਕਿੰਨੇ 12 ਸਾਲ ਹੋ ਗਏ ਪੰਜਾਬ 'ਤੇ ਰਹਿੰਦੇ ਹੋਏ ਅਤੇ ਮੈਂ ਕਦੇ ਵੀ ਪੰਜਾਬੀ ਨਹੀਂ ਬੋਲੀ। ਆਉਂਦੀ ਹੈਗੀ ਪੰਜਾਬੀ, ਆਦਤ ਨਹੀਂ ਹੈਗੀ ਪੰਜਾਬੀ ਮੈਨੂੰ ਆਉਂਦੀ ਹੈਗੀ। ਔਰ ਬਸ ਆਦਤ ਕਦੀ ਵੀ ਨਹੀਂ ਹੈਗੀ, ਮੈਂ ਕਦੀ ਬੋਲਦੀ ਨਹੀਂ ਕਿਸੀ ਸੇ ਵੀ ਨਹੀਂ ਪੰਜਾਬੀ ਬਾਤ ਕਰਦੀ, ਕਿਉਂਕਿ ਮੁਝੇ ਆਦਤ ਨਹੀਂ ਹੈ। ਔਰ ਮੇਰੇ ਸਾਥ ਵੀ ਜੋ ਹੈ ਸਾਰੇ ਹਿੰਦੀ ਮੇਂ ਬਾਤ ਕਰਤੇ ਹੈ, ਜੋ ਪੰਜਾਬੀ ਹੈ ਨਾ ਉਹ ਵੀ ਹਿੰਦੀ ਮੇਂ ਹੀ ਬਾਤ ਕਰਤੇ ਮੇਰੇ ਸੇ। ਤੋ ਮੈਂ ਪੰਜਾਬ ਮੇਂ ਪੈਦਾ ਹੋਈ ਹੂੰ, ਮੇਰਾ ਜਨਮ ਸਥਾਨ ਹੀ ਜੋ ਹੈ ਪੰਜਾਬ ਮੇਂ ਹੀ ਹੁਆ ਹੈ। ਤੋ ਉਹ ਵੀ ਮੈਂ ਕਦੀ ਪੰਜਾਬੀ ਨਹੀਂ ਬੋਲੀ, ਕਿਉਂਕਿ ਇੰਗਲਿਸ਼ ਮੀਡੀਅਮ ਹੁੰਦਾ ਹੈ ਸਕੂਲ ਦਾ, ਤਾਂ ਇੰਗਲਿਸ਼ ਹੀ ਮੈਂ ਜੋ ਹੈ ਹਿੰਦੀ ਮੇਂ ਹੀ ਬਾਤ ਕਰਦੇ ਥੇ। ਤੋ ਇਸ ਕਰਕੇ ਨਾ ਕਦੀ ਪੰਜਾਬੀ ਮੈਨੂੰ ਸਿੱਖੀ ਨਹੀਂ। ਤੋ ਇੱਧਰ ਵੀ ਆ ਕੇ ਹਿੰਦੀ ਬੋਲਦੀ ਹੂੰ, ਇਸ ਕਰਕੇ ਨਾ ਪੰਜਾਬੀ ਆਦਤ ਨਹੀਂ ਹੈਗੀ ਬਾਤ ਕਰਨੀ। ਮੈਂ ਕਰਕੇ ਵੀ ਹਿੰਦੀ, ਯਹਾਂ ਪੇ ਵੀ ਹਿੰਦੀ, ਹਸਬੈਂਡ ਕੇ ਸਾਥ ਵੀ ਹਿੰਦੀ, ਹਿੰਦੀ ਹਿੰਦੀ ਕਰਕੇ ਤੋ ਹਿੰਦੀ ਮੇਂ ਹੀ ਬਾਤ ਕਰਦੀ ਹੂੰ। ਤੋ ਮੈਂ ਧੀਰੇ ਧੀਰੇ ਪੰਜਾਬੀ ਬੋਲਣਾ ਬਿਲਕੁਲ ਪ੍ਰੋਪਰ ਤਰੀਕੇ ਨਾਲ ਸਿੱਖ ਜਾਊਂਗੀ। ਆਦਤ ਧੀਰੇ ਧੀਰੇ ਜੋ ਹੈ ਆਦਤ ਆਪਣੀ ਪੰਜਾਬੀ 'ਚ ਲਾ ਰਹੀ ਹੂੰ ਮੈਂ। ਤੋ ਦੇਖਦੀ ਹੂੰ ਕਬ ਤੱਕ ਮੇਰੀ ਲੈਂਗੁਏਜ ਜੋ ਹੈ ਉੱਤਰ ਪੰਜਾਬ। ਮੈਂ 3 ਦਿਨ ਸੀ, ਸੱਚ ਬਤਾਊਂ ਮੈਂ 3 ਦਿਨ ਹੋ ਗਏ ਮੁਝੇ ਪੰਜਾਬੀ ਮੈਂ ਬਾਤ ਕਰਦੇ ਹੋਏ, 3 ਦਿਨ ਸੇ ਮੈਂ ਹਿੰਦੀ ਨਹੀਂ ਬੋਲੀ ਹੈ ਆਪਣੇ ਘਰ ਵਾਲੋ ਸੇ ਵੀ, ਔਰ ਬਾਹਰ ਵੀ ਮੈਂ ਪੰਜਾਬੀ ਮੈਂ ਬਾਤ ਕਰ ਰਹੀ ਹੂੰ 3 ਦਿਨ ਸੇ। ਤੋ ਦੇਖਦੀ ਹੂੰ ਕਬ ਤੱਕ ਮੇਰੀ ਜੋ ਹੈ ਪੰਜਾਬੀ ਪ੍ਰੋਪਰ ਤਰੀਕੇ ਸੇ ਹੋਤੀ ਹੈ, ਦੇਖਦੀ ਹੂੰ ਆਦਤ ਕਬ ਤੱਕ ਮੇਰੀ ਬਣ ਜਾਤੀ ਹੈ ਪੰਜਾਬੀ ਮੈਂ। ਵੈਸੇ ਮੁਝੇ ਪੰਜਾਬੀ ਬੋਲਣਾ ਆਤਾ ਹੈ, ਬਸ ਇਹ ਹੈ ਨਾ ਆਦਤ ਨਹੀਂ ਹੋਤੀ। ਤੋ ਹਿੰਦੀ ਮੇਂ ਮੂੰਹ ਸੇ ਨਿਕਲ ਜਾਤਾ ਹੈ, ਬਸ ਇਤਨਾ ਹੈਗਾ। ਕਈ ਵਾਰੀ ਆਦਤ ਹੋ ਤੋ ਫਿਰ ਬੋਲ ਵੀ ਲੇ, ਜਬ ਆਦਤ ਨਹੀਂ ਹੈ ਤੋ ਫਿਰ ਨਹੀਂ ਬੋਲਾ ਜਾਤਾ। ਤੋ ਬਸ ਇਤਨਾ ਹੀ, ਜਬਕਿ ਮੁਝੇ ਪੰਜਾਬੀ ਆਤੀ ਹੈ ਬੋਲਣਾ, ਪੰਜਾਬੀ ਮੁਝੇ ਪਤਾ ਹੈ ਸਭ ਕੁਛ, ਲੇਕਿਨ ਬਸ ਬੋਲਦੀ ਨਹੀਂ ਨਾ, ਆਦਤ ਨਹੀਂ ਹੈਗੀ। ਤੋ ਮੈਂ ਪੰਜਾਬੀ ਮੈਂ ਆਪਣੀ ਆਦਤ ਬਣਾ ਰਹੀ ਹੂੰ,
बोलने में। तो चलिए फ्रेंड्स, और आप लोग बताने में पंजाबी कैसी लगी। तो आज का वीडियो बस यहीं तक, और कल फिर मिलेंगे न्यू ब्लॉग के साथ। और तब तक के लिए बाय बाय, सत श्री अकाल सारी अनु। तो चलिए फ्रेंड्स, नेक्स्ट वीडियो पर मिलेंगे, तब तक के लिए बाय बाय।